Good afternoon, everyone, and welcome to another live show, Coffee with Mickey, episode 25. Today, unfortunately, for the rest of the students out there, we will be discussing this session in Hindi and Punjabi, most of it, for our clients and community out there in India. So I have today a very special guest, our colleague, our team member, our head of education in Brisbane, Mr. Hajab Pangu, who will be assisting me in giving you information about Australian international borders opening for international students. ਤੇ ਮੈਂ ਸ਼ੁਰੂ ਕਰਦਾ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਕਿਵੇਂ ਹੋ, ਸਲਾਮ। ਐਂਡ ਅਸੀਂ ਡਿਸਕਸ ਕਰ ਰਹੇ ਹਾਂ ਇੰਟਰਨੈਸ਼ਨਲ ਬਾਰਡਰਸ ਬਾਰੇ, ਜਿਹੜਾ ਅਸੀਂ ਐਕਸਪੈਕਟ ਕਰਦੇ ਹਾਂ ਕਿ ਬਹੁਤ ਜਲਦੀ ਖੁੱਲ੍ਹਣ ਵਾਲੇ ਆ। ਸਾਡੇ ਪ੍ਰਾਈਮ ਮਿਨਿਸਟਰ ਸਕਾਟ ਮੋਰਿਸਨ ਨੇ ਅਨਾਊਂਸ ਕੀਤਾ ਹੈ ਕਿ ਸਾਡੇ ਇੰਟਰਨੈਸ਼ਨਲ ਬਾਰਡਰਸ ਬਹੁਤ ਛੇਤੀ ਖੁੱਲ੍ਹਣ ਵਾਲੇ ਆ। ਹਰਜਾਬ ਜੀ, ਤੁਹਾਡਾ ਕੀ ਕਹਿਣਾ ਹੈ ਇਹਦੇ ਉੱਤੇ? ਬਿਲਕੁਲ ਜੀ, ਬਿਲਕੁਲ। ਉਹਨਾਂ ਦੀ ਲੇਟੈਸਟ ਟਵੀਟ ਨੇ ਇੱਕ ਵਾਰ ਫਿਰ ਵਿਦਿਆਰਥੀ ਜਿਹੜੇ ਇੰਡੀਆ ਦੇ ਵਿੱਚ ਨੇ ਉਹਨਾਂ ਨੂੰ ਉਤਸ਼ਾਹਿਤ ਕੀਤਾ ਕਿ ਬਾਰਡਰਸ ਨਵੰਬਰ ਦੇ ਵਿੱਚ ਖੁੱਲ੍ਹ ਰਹੇ ਨੇ ਫॉर ਆਸਟ੍ਰੇਲੀਅਨਸ, ਅਤੇ ਉਹ ਬਾਹਰ ਜਾ ਸਕਦੇ ਨੇ, ਆ ਸਕਦੇ ਨੇ, ਅਤੇ 7 ਦਿਨਾਂ ਦਾ ਹੋਮ ਕੁਆਰੰਟਾਈਨ ਜੇ ਉਹਨਾਂ ਦੀ ਦੋਨੋਂ ਡੋਜ਼ਸ ਲੱਗੀਆਂ ਹੋਈਆਂ ਨੇ ਵੈਕਸੀਨੇਸ਼ਨ ਦੀਆਂ। ਇਹਦੇ ਨਾਲ ਇੱਕ ਵਾਰ ਦੁਬਾਰਾ ਜਿਹੜੇ ਸਟੂਡੈਂਟਸ ਬਾਹਰ ਪੜ੍ਹਨਾ ਚਾਹੁੰਦੇ ਸੀ, ਆਪਦੇ ਸਫਲ ਭਵਿੱਖ ਦੇਖ ਰਹੇ ਸੀ, ਉਹਨਾਂ ਨੂੰ ਇੱਕ ਵਾਰ ਉਤਸ਼ਾਹਿਤ ਹੋਏ ਨੇ ਬਹੁਤ ਜ਼ਿਆਦਾ। हमारे को ये भी पता लगा है कि कुछ वैक्सीन्स ऐसी हैं, सम ऑफ द वैक्सीन्स आर देयर विच आर अप्रूव्ड, एंड वन ऑफ द गुड न्यूज़ इज़ कि इंडिया में जो वैक्सीन बन रही है और लोगों को लग रही है, कोविड शील्ड इज़ अ पार्ट ऑफ इट। सो there's 5 vaccines which have been approved by TGA for travel to Australia if you have both doses। ਜੇ ਤੁਹਾਨੂੰ 2 ਡੋਜ਼ਸ ਲੱਗੀ ਹੋਈ ਹੈ, ਜਿਹਦੇ ਵਿੱਚ ਸਿਨੋਵੈਕ, ਕੋਵਿਡ ਸ਼ੀਲਡ, ਫਾਈਜ਼ਰ, ਐਸਟਰਾਜ਼ੈਨੇਕਾ ਐਂਡ ਮੋਡਰਨਾ, ਆਹ 5 ਵੈਕਸੀਨ ਹੈਗੀਆਂ ਜਿਹੜੀ ਆਲਰੇਡੀ ਅਪਰੂਵਲ ਵਿੱਚ ਹੈ। ਇਹਦੇ ਇਲਾਵਾ ਕੁਝ ਹੋਰ ਵੀ ਵੈਕਸੀਨ ਹੋਣਗੀਆਂ ਜਿਹੜੀ ਅਪਰੂਵਲ 'ਚ ਜਾਣਗੀਆਂ TGA ਨੂੰ, which is the Australian government organization who is approving those vaccines to travel to Australia। now Australia ਆਉਣ ਲਈ ਕੁਛ ਐਂਟਰੀ ਰਿਕੁਆਇਰਮੈਂਟਸ ਹੈਗੀਆਂ ਸਟੂਡੈਂਟਸ ਲਈ, ਇੰਟਰਨੈਸ਼ਨਲ ਸਟੂਡੈਂਟਸ ਲਈ। ਜੇ ਤੁਸੀਂ ਵਿਦਿਆਰਥੀ ਹੋ, 12ਵੀਂ ਪਾਸ ਕਰ ਚੁੱਕੇ ਹੋ, ਜਾਂ ਫਿਰ ਤੁਸੀਂ ਹਜੇ 12ਵੀਂ 'ਚ ਪੜ੍ਹ ਰਹੇ ਹੋ, ਤਾਂ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਅਤੇ ਅਸੀਂ ਡਿਟੇਲ 'ਚ ਇਹਨੂੰ ਐਕਸਪਲੋਰ ਕਰਾਂਗੇ ਆਪਸ਼ਨਸ ਨੂੰ ਤੁਹਾਡੇ ਲਈ, ਸਟੂਡੈਂਟ ਆਪਸ਼ਨਸ। ਐਪਲੀਕੇਸ਼ਨਸ ਹੋਪਫੁਲੀ ਆਰ ਗੋਇੰਗ ਟੂ ਬੀ ਓਪਨ ਫॉर February 2022. That's what we targeting at, aiming at. Is that correct, Hajab? Right. So we will only focus on February 2022 because we don't want to keep your excitement levels up. ਜਿਹੜੇ ਸਟੂਡੈਂਟਸ ਹੈਗੇ ਆ, ਜਿਹੜੇ ਸਟਕ ਹੈਗੇ ਆ ਇੰਡੀਆ ਵਿੱਚ, ਗਏ ਸੀਗੇ ਵਾਪਸ ਤੇ ਆ ਨਹੀਂ ਪਾਏ, ਜਾਂ ਕਿਸੇ ਵੀ ਹੋਰ ਕੰਟਰੀ 'ਚ ਹੈਗੇ ਆ, ਉਹਨਾਂ ਨੂੰ ਵੀ ਵਾਪਸ ਆਉਣ ਦਾ ਮੌਕਾ ਦਿੱਤਾ ਜਾਊਗਾ ਜੇ ਤੁਹਾਨੂੰ ਦੋਵੇਂ ਵੈਕਸੀਨਸ ਲੱਗੀ ਹੋਈਆਂ। ਇਜ਼ ਦੈਟ ਕਰੈਕਟ? ਐਂਡ ਕੁਆਰੰਟੀਨ ਕਰਨਾ ਪੈਣਾ ਹੈ ਤੁਹਾਨੂੰ 7 ਦਿਨ ਲਈ, 7 days। ਦ ਓਪਨਿੰਗ ਸਟੇਟਸ ਇਨੀਸ਼ੀਅਲੀ ਵੁੱਡ ਬੀ NSW and Victoria, followed by the rest of the states in Australia। ਤੇ ਸਿਡਨੀ ਤੇ ਮੈਲਬਰਨ ਵਾਲੇ ਸਟੂਡੈਂਟਸ ਲਈ ਖਾਸ ਕਰਕੇ ਖੁਸ਼ਖਬਰੀ ਹੈ, you will be able to come sooner than the rest of the students in other different states। ਇੱਕ ਹੋਰ ਬਹੁਤ ਵਧੀਆ ਗੱਲ ਕਿ they don't have to pay for a hotel, right? ਉਹਨਾਂ ਨੂੰ home quarantine ਲਈ ਕਿਹਾ ਗਿਆ ਹੈ, so yeah, this is another big thing। So they're trying home quarantine first, I think in Sydney and Melbourne, and then the rest of the states will probably follow। Harjab, so what we'll do is we'll start with the application process, or you want to start with entry requirements? I think we'll discuss about entry requirements. If our marketing team can go on to the first slide, things to look for. These are the different things that you're looking for jad tusi student visa apply karna hai, the things that the immigration department looks at। ਜਿਹੜੀਆਂ ਚੀਜ਼ਾਂ ਬਹੁਤ ਮੈਟਰ ਕਰਦੀਆਂ ਜਦੋਂ ਤੁਸੀਂ ਆਪਦਾ ਵੀਜ਼ਾ ਅਪਲਾਈ ਕਰਦੇ ਹੋ, ਉਹਦੀ ਆਊਟਕਮ ਦੇ ਵਿੱਚ ਇਹ ਚੀਜ਼ਾਂ ਕਾਫੀ ਬਰੀਕੀ ਨਾਲ ਦੇਖੀਆਂ ਜਾਂਦੀਆਂ ਨੇ। ਸੋ ਪਹਿਲੀ ਫੈਕਟਰ ਤੁਹਾਡਾ ਏਜ ਬਹੁਤ ਮੈਟਰ ਕਰਦੀ ਹੈ। ਅਤੇ ਐਂਡ ਜੇ ਤੁਸੀਂ ਸਪੋਜ਼ ਕਰੋ ਤੁਹਾਡੀ 31 ਸਾਲ ਜਾਂ 30 ਸਾਲ ਉਮਰ ਹੈਗੀ ਹੈ, ਐਂਡ ਤੁਸੀਂ ਡਿਪਲੋਮਾ ਕੋਰਸਿਸ ਬਾਰੇ ਵਿੱਚ ਆਉਣਾ ਚਾਹੁੰਦੇ ਹੋ, ਡਿਪਲੋਮਾ ਪੜ੍ਹਨਾ ਚਾਹੁੰਦੇ ਹੋ, ਤਾਂ ਉਹ ਉਮਰ ਵਿੱਚ ਕਾਫੀ ਘੱਟ ਚਾਂਸਿਸ ਨੇ ਕਿ ਤੁਹਾਡਾ ਵੀਜ਼ਾ ਅਪਰੂਵ ਹੋਊਗਾ, ਸਟੂਡੈਂਟ ਵੀਜ਼ਾ। ਅਤੇ ਜਿਹੜੇ ਵਿਦਿਆਰਥੀ ਮੈਰਿਡ ਨੇ, ਰਾਈਟ, ਐਂਡ ਆਪਦੇ ਸਪਾਊਸ ਨਾਲ, ਆਪਦੇ ਪਾਰਟਨਰਸ ਨਾਲ ਪੜ੍ਹਨਾ ਆਉਣਾ ਚਾਹੁੰਦੇ ਨੇ ਇੱਥੇ,
and they are looking for, let's say, diploma courses, considering ਕਿ ਉਹਨਾਂ ਦੀ ਉਹ ਜੈਨੂਨ ਨਹੀਂ ਸਾਊਂਡ ਕਰਦੇ ਕਈ ਵਾਰ, then DHA ਉਹਨਾਂ ਨੂੰ ਬਹੁਤ ਹੋਰ ਨਿਗਾਹ ਨਾਲ ਦੇਖਦਾ ਆ, ਐਂਡ ਮੇਨ ਐਪਲੀਕੈਂਟ ਦਾ ਵੀਜ਼ਾ ਅਪਰੂਵ ਹੋ ਜਾਂਦਾ ਆ, ਬਟ ਜੋ ਸਪਾਊਸ ਨੇ, ਜਿਹੜੇ ਉਹਨਾਂ ਦੇ ਪਾਰਟਨਰਸ ਨੇ, ਘਰ ਵਾਲੇ ਨੇ ਜਾਂ ਘਰ ਵਾਲੀਆਂ ਨੇ, ਉਹਨਾਂ ਨੂੰ ਵੀਜ਼ੇ ਦੇ ਵਿੱਚ ਕਈ ਵਾਰ ਕਾਫੀ ਪ੍ਰੋਬਲਮ ਆਉਂਦੀ ਹੈ। ਸੈਕਿੰਡ ਚੀਜ਼ ਤੁਹਾਡੀ ਐਜੂਕੇਸ਼ਨ। ਹਮੇਸ਼ਾ ਕੋਸ਼ਿਸ਼ ਕਰਿਆ ਕਰੋ ਜਿਹੜੀ ਤੁਹਾਡੀ ਐਜੂਕੇਸ਼ਨ ਤੁਸੀਂ ਪੜ੍ਹ ਚੁੱਕੇ ਹੋ ਉਹਦੇ ਨਾਲ ਰਿਲੇਟਡ ਕੋਰਸ ਕਰੋ ਅਤੇ ਉਹਦੇ ਨਾਲ ਆਊਟਕਮ ਪੋਜ਼ੀਟਿਵ ਰਹਿੰਦੀ ਹੈ। ਫੋਰਥ ਥਿੰਗ, ਤੁਹਾਡੀ ਐਜੂਕੇਸ਼ਨ ਗੈਪ। ਜੇ ਤੁਹਾਡੀ ਐਜੂਕੇਸ਼ਨ ਦੇ ਵਿੱਚ ਬਹੁਤ ਜ਼ਿਆਦਾ ਗੈਪ ਆ, ਸਪੋਜ਼ ਤੁਹਾਡੀ ਐਜੂਕੇਸ਼ਨ ਦੇ ਵਿੱਚ 10 ਸਾਲ ਦਾ ਗੈਪ ਆ, ਤੁਸੀਂ ਵਿੱਚੋਂ 3 ਸਾਲ ਕੁਛ ਨਹੀਂ ਕਰ ਰਹੇ ਸੀਗੇ, ਯੂ ਲੁਕਿੰਗ ਐਟ ਹਾਊਸ ਹੋਲਡ ਥਿੰਗਸ, ਅਤੇ ਤੁਸੀਂ ਬਾਕੀ ਟਾਈਮ ਤੁਹਾਡੇ ਕੋਲ ਵਰਕ ਐਕਸਪੀਰੀਅੰਸ ਹੈਗਾ, ਇੰਨੀ ਐਜੂਕੇਸ਼ਨ ਗੈਪ ਦੇ ਨਾਲ ਆਸਟ੍ਰੇਲੀਆ ਦੇ ਵਿੱਚ ਜਦੋਂ ਤੁਸੀਂ ਸਟੂਡੈਂਟ ਵੀਜ਼ਾ ਅਪਲਾਈ ਕਰਦੇ ਹੋ ਉਹਦੇ ਚਾਂਸਿਸ ਅਪਰੂਵ ਹੋਣ ਦੇ ਘੱਟਦੇ ਨੇ। Can we discuss about some examples about education gap, Harjap? We can get rid of this slide. We will just discuss it face to face. So education gap, the example, I'll give you an example. Let's create a scenario and see if our clients can understand, students can understand who are overseas, what is education gap means. ਅਤੇ ਸਪੋਜ਼ ਕਰੋ ਕਿ ਵੀ ਤੁਸੀਂ ਲਾਸਟ ਤੁਹਾਡੀ ਐਜੂਕੇਸ਼ਨ ਜਿਹੜੀ ਸੀਗੀ ਤੁਸੀਂ ਬੈਚਲਰ ਆਫ ਆਰਟਸ ਕੀਤੀ ਸੀਗੀ ਫਿਨਿਸ਼ 2015 'ਚ, ਹਾਂਜੀ ਰਾਈਟ, ਅਤੇ ਹੁਣ 2021 ਚੱਲਦਾ ਪਿਆ। ਸੋ ਵੀ ਕੈਨ ਜਸਟੀਫਾਈ ਦ ਲਾਸਟ 1.5 ਈਅਰ ਕਿ ਕੋਵਿਡ ਚੱਲਦਾ ਸੀਗਾ ਅਤੇ ਤੁਸੀਂ ਆਈਲਟਸ ਦੀ ਪ੍ਰੀਪਰੇਸ਼ਨ ਕਰ ਰਹੇ ਹੋ ਜਾਂ ਕੁਛ ਵੀ ਘਰੇ ਬੈਠੇ ਹੋ ਅਤੇ ਘਰੇ ਬਹਿ ਕੇ ਯੂ ਵਰ ਸਟੱਡਿੰਗ ਰਿਮੋਟਲੀ ਔਰ ਕਿਸੇ ਚੀਜ਼ ਦੀ ਤਿਆਰੀ, ਐਗਜ਼ਾਮ ਦੀ ਤਿਆਰੀ ਕਰ ਰਹੇ ਸੀਗੇ। ਪਰ ਜੇ ਆਪਾਂ ਜਾਈਏ 2020 ਤੋਂ ਪਿੱਛੇ 2019, 2015 ਤੋਂ 2019 ਤੱਕ 4 ਸਾਲ ਦਾ ਕਿਸੇ ਕੋਲ ਗੈਪ ਹੈਗਾ ਅਤੇ ਤੁਸੀਂ ਕੀ ਵਾਟ ਡੂ ਯੂ ਐਕਸਪੈਕਟ ਕਿ ਕਿਹੋ ਜਿਹਾ ਗੈਪ, ਹਾਊ ਕੈਨ ਯੂ ਕਵਰ ਦਿਸ ਗੈਪ? ਵਰਕ ਐਕਸਪੀਰੀਅੰਸ ਨਾ ਹੋ ਸਕਦਾ ਹੈ ਤੁਹਾਡੇ ਕੋਲ ਕੋਈ, ਤੁਸੀਂ ਸਾਈਡ ਟਾਈਮ ਪਾਰਟ ਟਾਈਮ ਕੋਈ ਕੋਰਸ ਕਰ ਰਹੇ ਸੀਗੇ, ਜਿਸ ਕਈ ਸਟੂਡੈਂਟਸ ਜਿਵੇਂ ਕੰਪਿਊਟਰ ਦੇ ਬੇਸਿਕ ਪ੍ਰੋਗਰਾਮਿੰਗ ਸਿੱਖਣ ਲਈ ਕੋਰਸਿਸ ਲੱਗ ਕਰਦੇ ਨੇ, ਉਹ ਚੀਜ਼ਾਂ ਇਹੋ ਜਿਹਾ ਗੈਪ ਨੂੰ ਜਸਟੀਫਾਈ ਕਰ ਦਿੰਦੀਆਂ ਨੇ। ਤੁਹਾਡੇ ਕੋਲ ਚਾਹੇ ਤੁਸੀਂ ਵਲੰਟੀਅਰ ਕੋਈ ਕੰਮ ਕਰ ਰਹੇ ਸੀਗੇ ਐਂਡ ਯੂ ਹੈਵ ਇਨਫ ਐਵੀਡੈਂਸਿਸ ਟੂ ਪ੍ਰੂਵ ਦੈਟ, ਤਾਂ ਉਹ ਵੀ ਚੀਜ਼ ਤੁਹਾਨੂੰ ਮਦਦ ਕਰਦੀ ਹੈ ਜੀ ਅੱਗੇ। ਜੀ ਹਾਂ, ਅਤੇ ਵਿਲ ਗੋ ਬੈਕ ਟੂ ਆਰ ਸਲਾਈਡ ਅਗੇਨ ਐਂਡ ਗੋ ਟੂ ਦ ਨੈਕਸਟ ਪੁਆਇੰਟ, employment history. So employment history is very important, ਬਹੁਤ ਮੱਦੇ ਨਜ਼ਰ ਰੱਖਣਾ ਪੈਂਦਾ ਹੈ ਇਹਨੂੰ ਕਿ ਵੀ ਤੁਹਾਡੀ ਜਿਹੜੀ employment history ਹੈ ਉਹ ਕੀ ਹੈ, ਕਿ have you been working full time or part time, ਅਤੇ ਤੁਸੀਂ ਕੀ employment 'ਚ ਸੀਗੇ। ਜੇ employment length ਬਹੁਤ ਵੱਡੀ ਹੈ ਤਾਂ we focus on your employment as your future pathway, right? ਜੇ employment history ਤੁਹਾਡੀ ਛੋਟੀ ਹੈ, let's say for example ਤੁਸੀਂ ਬੈਚਲਰਸ ਕੀਤੀ ਅਤੇ ਬੈਚਲਰਸ ਕਰਕੇ ਤੁਹਾਨੂੰ ਹਜੇ 6 ਮਹੀਨੇ ਹੋਏ employment 'ਚ ਗਏ, ਬੈਚਲਰ ਸੀਗੀ ਤੁਹਾਡੀ ਆਰਟਸ 'ਚ ਅਤੇ employment ਹੈਗੀ ਆ ਤੁਹਾਡੀ ਟੈਕਨੀਕਲ ਜਾਂ ਟ੍ਰੇਡ ਵਿੱਚ, then we can consider your education as a background and choose a course wisely according to your education. But if your employment history is bigger than 2 years, then we will look for a course related to your employment rather than your education, because this is the pathway you have chosen. ਬਿਲਕੁਲ ਮਿਕੀ, ਲਾਈਕ ਜੇ ਆਪਾਂ ਗੱਲ ਕਰੀਏ ਕੋਈ ਸਟੂਡੈਂਟ ਜਿਹਨੇ ਡਿਪਲੋਮਾ ਹੋਟਲ ਮੈਨੇਜਮੈਂਟ ਦਾ ਕਰ ਲਿਆ ਐਂਡ ਉਹ ਇਜ਼ ਵਰਕਿੰਗ ਐਜ਼ ਅ ਸੁਪਰਵਾਈਜ਼ਰ ਕਿਸੇ ਮੈਰੀਅਟ 'ਚ ਲੱਗ ਗਿਆ, ਕਿਸੇ ਵਧੀਆ ਮਲਟੀਨੈਸ਼ਨਲ ਹੋਟਲਸ ਦੇ ਵਿੱਚ ਦੇ ਆਰ ਵਰਕਿੰਗ, ਰਾਈਟ, ਐਂਡ ਉੱਥੇ 5 ਸਾਲ ਉਹਨਾਂ ਨੇ ਕੰਮ ਕੀਤਾ, ਪ੍ਰਮੋਟਡ ਫਰੋਮ ਸੁਪਰਵਾਈਜ਼ਰ ਟੂ ਮੈਨੇਜਰ, ਰਾਈਟ, ਐਂਡ ਇਹੋ ਜਿਹੇ ਸਮੇਂ ਦੇ ਵਿੱਚ ਉਹਨਾਂ ਦੀ ਜਿਹੜੀ ਵਰਕ ਹਿਸਟਰੀ ਆ, ਇੰਪਲੋਇਮੈਂਟ ਹਿਸਟਰੀ ਆ, ਉਹਨੂੰ ਜ਼ਿਆਦਾ ਕੰਸੀਡਰ ਕਰਕੇ ਆਪਾਂ ਉਹਨਾਂ ਨੂੰ ਬੈਚਲਰ ਕੋਰਸਿਸ ਅਕੋਰਡਿੰਗ ਟੂ ਹਿਜ਼ ਇੰਪਲੋਇਮੈਂਟ ਹੀ ਸੁਜੈਸਟ ਕਰਦੇ ਹਾਂ, ਜਿਵੇਂ ਬੈਚਲਰਸ ਆਫ ਹੋਟਲ ਮੈਨੇਜਮੈਂਟ ਹੋ ਗਈ, ਕੋਈ ਇਵੈਂਟ ਮੈਨੇਜਮੈਂਟ ਹੋ ਗਈ, ਇਹੋ ਜਿਹੇ ਕੋਰਸਿਸ। It's very important that you choose your course wisely according to your past education or your employment history. That's why ਅਸੀਂ suggest ਕਰਦੇ ਹਾਂ ਸਾਰੇ ਸਟੂਡੈਂਟਸ ਨੂੰ, ਆਪਦੇ ਕਲਾਇੰਟਸ ਨੂੰ ਵੀ, ਕਿ ਸਾਨੂੰ ਆਪਦਾ ਰਿਜ਼ਿਊਮੇ CV ਫਾਰਵਰਡ ਕਰੋ। We will look at your CV, we do a full assessment of your CV and your education background, your work history and what you have been doing in the past. There are small things, ਛੋਟੀ ਚੀਜ਼ਾਂ ਕੱਢ ਲੈਂਦੇ ਹਾਂ ਉਹਦੇ 'ਚੋਂ CV 'ਚੋਂ, ਜਿਹਨੂੰ ਅਸੀਂ ਕਈ ਵਾਰੀ ਰਿਲੇਟ ਕਰ ਸਕਦੇ ਹਾਂ, ਤੁਸੀਂ ਨਹੀਂ ਕਰ ਪਾਉਂਦੇ ਕਿ ਵੀ ਆਹ ਚੀਜ਼ ਹੈਗੀ ਹੈ ਜਿਹੜੀ ਤੁਸੀਂ ਕੀਤੀ ਹੈਗੀ ਹੈ। ਤੁਸੀਂ ਕੋਈ ਵੋਲੰਟੀਅਰ ਵਰਕ ਐਕਸਪੀਰੀਅੰਸ ਹੋਵੇ, ਕੋਈ ਟ੍ਰੇਨਿੰਗ ਹੋਵੇ ਤੁਹਾਡੀ ਲਾਸਟ ਐਜੂਕੇਸ਼ਨ 'ਚ, ਕਈ ਵਾਰੀ ਤੁਸੀਂ ਆਪਦੇ ਕੋਰਸ ਵਿੱਚ ਕੋਈ
training ਤੇ ਜਾਂਦੇ ਹੋ that could create an interest in your head, in your mind, in your heart, that this is what you want to do, so we can assist you create a GTE SOP for yourself how you gonna prove yourself that ਤੁਸੀਂ ਕਿਉਂ ਆਹ ਵਾਲੀ ਪੜ੍ਹਾਈ ਕਰਨਾ ਚਾਹੁੰਦੇ ਹੋ. that is very important. ਸਹੀ ਗੱਲ ਹੈ ਜੀ. ਕਈ ਵਾਰ ਅਕਸਰ ਬੱਚੇ ਬੈਚਲਰਸ ਇੰਜੀਨੀਅਰਿੰਗ ਪੜ੍ਹਦੇ ਨੇ, ਜਦੋਂ ਕੰਪਿਊਟਰ ਇੰਜੀਨੀਅਰਿੰਗ ਦੀ ਪੜ੍ਹਦੇ ਨੇ, ਐਂਡ ਜਦੋਂ ਉਹਨਾਂ ਦੀ ਪਲੇਸਮੈਂਟ ਹੁੰਦੀ ਆ ਉਹ ਕਿਸੇ ਇਹੋ ਜਿਹੀ ਕੰਪਨੀ 'ਚ ਹੁੰਦੀ ਹੈ ਵਿਚ ਇਜ਼ ਇਨਟੂ ਨੈਟਵਰਕਿੰਗ, ਅਤੇ ਉਹ ਬੱਚੇ ਫਿਰ ਗਾਹਾਂ ਅੱਗੇ ਮਾਸਟਰਸ ਦੇ ਨੈਟਵਰਕ ਸਿਕਿਉਰਿਟੀ 'ਚ ਪੜ੍ਹਨ, ਉਹਨਾਂ ਲਈ ਉਹ ਇਟਸ ਅ ਬੈਟਰ ਪਾਥਵੇ. Going back to the slide was the next point there. Yes, letters to support your work experience. Always keep hold of your letters. If you have employment at multiple places, ਤੁਸੀਂ 2-3 ਅੱਡ ਵੱਖ-ਵੱਖ ਥਾਵਾਂ 'ਤੇ ਕੰਮ ਕੀਤਾ ਅਤੇ ਉਹਨਾਂ ਤੋਂ ਆਪਦੀ employment letters ਇਕੱਠੀ ਕਰਕੇ ਰੱਖੋ. ਜੇ ਨਹੀਂ ਹੈਗੇ ਤੁਹਾਡੇ ਕੋਲ, request it now so you can plan for a better future pathway. These employment letters will help you even when you come here to Australia. PT and IELTS score, so that is your forte, Hajab. So PT and IELTS score obviously recognized ਹੈਗੇ ਆ, ਤੇ TOEFL ਵੀ recognized ਹੈਗਾ ਆਸਟ੍ਰੇਲੀਆ 'ਚ. ਜੇ ਤੁਹਾਨੂੰ ਡੇਟ ਨਹੀਂ ਮਿਲਦੀ ਪਈ ਹੈ ਨਾ, ਕਈ ਕੰਟਰੀਜ਼ ਹੈਗੀਆਂ ਜਿੱਥੇ ਡੇਟਸ ਨਹੀਂ ਮਿਲ ਰਹੀ ਪਈ. ਫੋਰ ਐਗਜ਼ਾਮਪਲ ਜਿਵੇਂ ਕੱਲ੍ਹ ਹੀ ਆਈ ਵਾਸ ਟਾਕਿੰਗ ਟੂ ਅ ਕਲਾਇੰਟ, ਉਹ ਭੂਟਾਨ ਤੋਂ ਨੇ, ਐਂਡ ਹੀ ਸਪੈਸੀਫਿਕਲੀ ਮੈਂਸ਼ਨ ਦੈਟ there are dates available for TOEFL but not for IELTS or PT back in Bhutan. ਸੋ ਇਹੋ ਜਿਹੇ ਸਟੂਡੈਂਟਸ ਨੂੰ ਆਪਾਂ ਰਿਕੁਐਸਟ ਕਰਦੇ ਹਾਂ ਦੈਟ ਅਪੀਅਰ ਇਨ TOEFL, ਕਿ ਤੁਸੀਂ ਉਹ ਵੀ ਦੈਟਸ ਐਗਜ਼ਾਮ ਵਿਚ ਇਜ਼ ਰੈਕਗਨਾਈਜ਼ਡ ਇਨ ਆਸਟ੍ਰੇਲੀਆ ਇਨ ਮੋਸਟ ਆਫ ਦ ਯੂਨੀਵਰਸਿਟੀਜ਼, ਆਈ ਥਿੰਕ ਆਲ ਆਫ ਦ ਯੂਨੀਵਰਸਿਟੀਜ਼ ਆਈ ਮਸਟ ਸੇ, ਐਂਡ ਉਹਦੇ ਨਾਲ ਤੁਸੀਂ ਆਪਦੀ ਐਂਟਰੀ ਰਿਕੁਆਇਰਮੈਂਟਸ ਨੂੰ ਫੁਲਫਿਲ ਕਰਕੇ ਯੂ ਕੈਨ ਫਰਦਰ ਇਨਰੋਲ ਇਨ ਦ ਕੋਰਸ. ਅਤੇ ਜੇ ਤੁਸੀਂ ਇੰਟਰਸਟਿਡ ਹੋ ਪੜ੍ਹਾਈ ਕਰਨ ਵਾਸਤੇ ਆਉਣ ਵਾਸਤੇ ਆਸਟ੍ਰੇਲੀਆ, ਦੈਨ ਯੂ ਆਰ ਲੁਕਿੰਗ ਐਟ February 2022 ਇਨਟੇਕ. ਵੀ ਹੈਵ ਐਨ ਆਫਿਸ ਇਨ ਡੈਲੀ, ਐਂਡ ਤੁਸੀਂ ਆਪਦਾ CV, ਆਪਦੇ ਡਾਕੂਮੈਂਟ ਸਾਨੂੰ ਇੱਥੇ ਆਸਟ੍ਰੇਲੀਆ ਵੀ ਈਮੇਲ ਕਰ ਸਕਦੇ ਹੋ ਐਟ ਆਰ ਗਿਵਨ ਈਮੇਲ ਐਡਰੈਸਿਸ in the bar at the bottom here. So email ਕਰ ਸਕਦੇ ਹੋ, WhatsApp ਕਰ ਸਕਦੇ ਹੋ, ਜਾਂ ਫਿਰ ਸਾਡੀ ਵੈਬਸਾਈਟ 'ਤੇ ਜਾ ਕੇ ਸਾਨੂੰ ਕੰਟੈਕਟ ਕਰ ਸਕਦੇ ਹੋ, and we will get back to you and we will have a quick fast discussion over the phone, and we can always do an assessment of your current scenario because every student is different. ਹਰ ਇੱਕ ਦਾ scenario different ਹੁੰਦਾ ਹੈ. ਅਤੇ ਜਦ ਅਸੀਂ ਗੱਲ ਕਰੀਏ PT IELTS requirement ਦੀ, ਅਤੇ different courses have got entry requirements. Hajab will discuss with you about a few examples of different courses that you require different score for PT and IELTS. ਤੁਸੀਂ ਤਿਆਰੀ ਜੇ ਨਹੀਂ ਕੀਤੀ ਹੋਈ ਤੇ ਕਰਨੀ ਸ਼ੁਰੂ ਕਰ ਦਿਓ, ਕਿਉਂਕਿ ਜਲਦ ਹੀ ਬਾਰਡਰ ਖੁੱਲ੍ਹਣ ਵਾਲੇ ਹੈ. ਜੇ ਬਾਰਡਰ ਖੁੱਲ੍ਹ ਗਏ ਤੇ ਵੀਜ਼ਾ ਆਉਣਗੇ ਬਹੁਤ ਛੇਤੀ ਨਾਲ. ਆਸਟ੍ਰੇਲੀਆ actually does need international students in Australia to support the universities and colleges. How many visas did we get grant from offshore? I think over the weekend we got 3 visa grants from offshore, and last week we got one from Punjab as well. Right? Yeah, so four visa grants in the last 1 week from India and Sri Lanka. ਤੇ visas approval grant ਆਉਣਾ ਸ਼ੁਰੂ ਹੋ ਗਿਆ ਆਸਟ੍ਰੇਲੀਆ ਲਈ in the higher education sector and the vet sector. But ਜੇ ਅਸੀਂ ਵੈਟ ਸੈਕਟਰ ਦੀ ਗੱਲ ਕਰੀਏ, ਲਾਈਕ ਟ੍ਰੇਡ ਕੋਰਸਿਸ, ਡਿਪਲੋਮਾ ਕੋਰਸਿਸ, ਸੋ ਵੀ ਆਰ ਪ੍ਰੈਫਰਿੰਗ TAFE colleges, which is the government college education system. But we'll go back to English requirements for different courses. ਜੇ ਆਪਾਂ ਗੱਲ ਕਰੀਏ ਫॉर ਨਾਓ ਡਿਪਲੋਮਾ ਆਫ ਨਰਸਿੰਗ, ਠੀਕ ਹੈ ਜੀ, ਜਾਂ ਬੈਚਲਰਸ ਆਫ ਨਰਸਿੰਗ, ਬਹੁਤ ਪਪੂਲਰ ਕੋਰਸ. Everybody wants to enroll bachelors of nursing. Specifically if you're looking for regional areas, the camp admission ਦੇ ਵਿੱਚ seats available ਨਹੀਂ ਰਹੀਆਂ, right? They're looking further also, people are enrolling in July intake. So ਉਹਦੀ entry requirements English ਦੀ, ਜੇ ਤੁਸੀਂ PT ਕਰ ਰਹੇ ਹੋ ਤਾਂ 66 each, and ਜੇ ਤੁਸੀਂ IELTS ਕਰ ਰਹੇ ਹੋ ਤਾਂ 7 each. PT ਦਾ 65 each ਸੀਗਾ, and now they have changed it lately, and of 65 to 66 ਕਰਤਾ ਹੈ. 66 is 7 now. So 66 each in PT and 7 each in IELTS. Academic, don't get the general test. ਹਾਂਜੀ ਇਹ ਚੀਜ਼ ਦਾ ਬਹੁਤ ਧਿਆਨ ਰੱਖਣਾ ਹੈ, ਬਹੁਤ ਜ਼ਿਆਦਾ. ਤੇ ਆਪਾਂ ਫਰਦਰ ਆਪਾਂ ਗੱਲ ਕਰੀਏ
ਸੋਸ਼ਲ ਵਰਕ ਦੀ ਬੈਚਲਰਸ ਹੋ ਗਈ ਸੋਸ਼ਲ ਵਰਕ ਦੀ ਜਾਂ ਮਾਸਟਰਸ ਹੋ ਗਈ ਸੋਸ਼ਲ ਵਰਕ ਦੀ ਇਹਦੀ ਐਂਟਰੀ ਰਿਕੁਆਇਰਮੈਂਟਸ ਇਹ ਵੀ ਅਗੇਨ 7 each in IELTS academics and in PT academics as well it's 66 each ਓਵਰਆਲ ਤੁਸੀਂ ਆਪਾਂ ਕਈ ਵਾਰ ਔਨਸ਼ੋਰ ਸਟੂਡੈਂਟਸ ਨੇ ਜਿਹੜੇ ਉਹ ਟੈਸਟ ਕੰਬਾਈਨ ਵੀ ਕਰ ਸਕਦੇ ਨੇ ਬਟ ਸਰਟਨ ਯੂਨੀਵਰਸਿਟੀਜ਼ ਅਸੈਪਟ ਕਰਦੀਆਂ ਨੇ ਨਾਟ ਆਲ ਆਫ ਦੈਮ ਜੇ ਤੁਹਾਨੂੰ ਉਹਦੇ ਬਾਰੇ ਡਿਟੇਲ 'ਚ ਗੱਲ ਕਰਨੀ ਆ ਤਾਂ ਤੁਸੀਂ ਯੂ ਕੈਨ ਕੰਟੈਕਟ ਅਸ ਹੈ ਨਾ ਆਪਾਂ ਤੁਹਾਨੂੰ ਫਰਦਰ ਡਿਟੇਲ ਦੇ ਵਿੱਚ ਜਾਣਕਾਰੀ ਦੇ ਸਕਦੇ ਹਾਂ ਫਰਦਰ ਜੇ ਆਪਾਂ ਗੱਲ ਕਰੀਏ ਕਮਿਊਨਿਟੀ ਵਰਕਰ ਦੀ ਠੀਕ ਹੈ ਸਮਨ ਹੂ ਵਾਂਟ ਟੂ ਸਟੱਡੀ ਅ ਬੈਚਲਰਸ ਆਫ ਕਮਿਊਨਿਟੀ ਸਰਵਿਸ ਉਹਦੀ ਐਂਟਰੀ ਰਿਕੁਆਇਰਮੈਂਟਸ ਨੇ 6 ਓਵਰਆਲ ਐਂਡ ਨੋ ਲੈਸ ਦੈਨ 5.5 ਠੀਕ ਹੈ ਜੀ and bachelor's of engineering hogi 6 overall no less than 5.5 and ਤੁਸੀਂ ਆਪਦੀ ਤਿਆਰੀ ਕਰੋ what is Bachelor's of Engineering is getting very popular, very famous course, and engineering science, Bachelor's of IT, Bachelor's of Commerce, Masters of Professional Accounting, Masters of Business Administration, Masters of Education, Masters of Teaching. Whatever your background is, we can always find a suitable course for you. In Australia is the home ground for education, so there any course you think about is available in Australia, and it has a lot of courses have pathways towards PR. ਤੇ ਜੇ ਅਸੀਂ ਗੱਲ ਕਰੀਏ 485 ਵੀਜ਼ਾ ਦੀ ਜਿਹੜਾ ਹੁੰਦਾ ਹੈ ਪੋਸਟ ਗ੍ਰੈਜੂਏਟ ਟੈਂਪਰੇਰੀ ਵਰਕ ਵੀਜ਼ਾ ਸੋ ਹਰਜਾਬ ਵਿਲ ਐਕਸਪਲੇਨ ਟੂ ਯੂ ਕੁਇਕਲੀ ਇਨ ਅ ਸਨੈਪਸ਼ਾਟ ਕਿ ਉਹ ਕੀ ਹੁੰਦਾ ਅਤੇ ਕਿ ਤੁਸੀਂ ਕਿੰਨੀ ਦੇਰ ਦਾ ਤੁਹਾਨੂੰ ਵੀਜ਼ਾ ਲੱਗ ਸਕਦਾ ਹੈ ਪਰ ਬਿਫੋਰ ਵੀ ਗੋ ਦੇ ਵੀ ਗੋ ਟੂ ਅ ਨੈਕਸਟ ਸਲਾਈਡ ਨੰਬਰ 2 we pretty much discussed that basically ਇਹ foundation courses ਦੀ ਗੱਲ ਨਹੀਂ ਕੀਤੀ ਆਪਾਂ ਉਹ ਗੱਲ ਕਰ ਲੈਂਦੇ ਹਾਂ ਫਾਊਂਡੇਸ਼ਨ ਕੋਰਸਿਸ ਉਹ ਕੋਰਸਿਸ ਨੇ ਜਿਹੜੇ ਇਫ ਤੁਸੀਂ ਐਲੀਜੀਬਲ ਨਹੀਂ ਹੈਗੇ ਜੇ ਬੈਚਲਰਸ ਕਰਨ ਲਈ ਫੋਰ ਐਗਜ਼ਾਮਪਲ ਜੇ ਤੁਸੀਂ ਬੈਚਲਰਸ ਕਰਨੀ ਆ ਸੋਸ਼ਲ ਵਰਕ ਦੀ ਰਾਈਟ ਜਾਂ ਮਾਸਟਰਸ ਕਰਨੀ ਆ ਸੋਸ਼ਲ ਵਰਕ ਦੀ ਸਮ ਸਟੂਡੈਂਟਸ ਦੇ ਹੈਵ ਸਟੱਡੀਡ ਦੈਟ ਇਨ ਈਅਰ 12 ਉਹਨਾਂ ਦਾ ਸਾਇੰਸ ਬੈਕਗਰਾਊਂਡ ਆ ਬਟ ਉਹਨਾਂ ਨੇ ਜਦੋਂ ਬੈਚਲਰਸ ਕੀਤੀ ਦੈਟ ਉਹਦੇ ਵਿੱਚ ਸੋਸ਼ਲ ਵਰਕ ਦੇ ਸਬਜੈਕਟਸ ਨਹੀਂ ਸੀ ਇਨ ਦੈਟ ਕੇਸ ਉਹ ਕੁਆਲੀਫਾਈਂਗ ਮਾਸਟਰਸ ਕਰ ਸਕਦੇ ਨੇ ਜਾਂ ਫਾਊਂਡੇਸ਼ਨ ਕੋਰਸ ਦੇ ਥਰੂ ਫਾਊਂਡੇਸ਼ਨ ਕੋਰਸ ਦੇ ਵਿੱਚ ਉਹ ਆਪਣਾ ਸੋਸ਼ਲ ਵਰਕ ਦੇ ਸਬਜੈਕਟਸ ਪੜ੍ਹਨਗੇ ਕੁਛ ਯੂਨਿਟਸ ਉਹਦੇ ਕੰਪਲੀਟ ਕਰਨ ਤੋਂ ਬਾਅਦ ਦੇ ਕੈਨ ਮੂਵ ਫਰਦਰ ਟੂ ਬੈਚਲਰਸ ਦੈਟਸ ਕਾਲਡ ਅ ਫਾਊਂਡੇਸ਼ਨ ਕੋਰਸ ਔਰ ਅ ਪਾਥਵੇ ਕੋਰਸ ਜੇ ਤੁਸੀਂ ਰੈਡੀ ਨਹੀਂ ਹੋ ਬੈਚਲਰਸ ਫੁੱਲ ਬੈਚਲਰ ਸਟਾਰਟ ਕਰਨ ਲਈ ਜਾਂ ਫੁੱਲ ਮਾਸਟਰ ਸਟਾਰਟ ਕਰਨ ਲਈ ਕਿਸੇ ਵੀ subject course subject so you can take it in foundation and move on to your main course the major in your social work for example or there's also another option with diploma of health leading to nursing so je kisi vidyarthi kol aapda 7 each band nahi hai ਤੇ ਤੁਹਾਡੇ ਕੋਲ 6 overall ਹੈਗੇ ਜਾਂ 6 no less than 5.5 ਹੈ there would be options available ਜੇ ਤੁਸੀਂ diploma of health ਪੜ੍ਹ ਸਕਦੇ ਹੋ 1 ਸਾਲ ਲਈ ਤੇ ਉਹਦੇ ਬਾਅਦ ਤੁਸੀਂ ਟ੍ਰਾਂਸਫਰ ਕਰ ਸਕਦੇ ਹੋ ਬੈਚਲਰਸ ਆਫ ਨਰਸਿੰਗ ਵਿੱਚ ਬਟ ਇਹਦੇ ਲਈ ਵੀ ਜਦ ਸਾਲ ਤੁਸੀਂ ਇੱਥੇ ਪੜ੍ਹ ਲਓਗੇ ਆਸਟ੍ਰੇਲੀਆ ਦੇ ਵਿੱਚ ਤੁਹਾਨੂੰ ਫਿਰ ਵੀ 7 ਈਚ ਦੀ ਰਿਕੁਆਇਰਮੈਂਟ ਰਹੇਗੀ ਸੋ ਦੇ ਪ੍ਰੀਟੀ ਮਚ ਓਨਲੀ ਗਿਵਿੰਗ ਯੂ 1 year time to study in Australia and prepare yourself for 7 each. That's right. Yeah, so we have some questions coming in. We'll answer 1 or 2 questions and then we'll keep going on with our current information session. I've been doing there's a question from Joman George. I have been doing my masters in IT at Bendigo Online from India. Am I eligible to get 5 points from regional even if continuing online due to border restrictions? Thank you for your question, Mr. George. A very interesting question. You are studying Masters of IT from a regional institute or a university in Australia. Doesn't matter whether you're studying online or face to face, you will be getting your 5 points for regional, yes, as long as you have a student visa granted and you complete 2 years of education from a regional university in Australia, you will get those points. So it's classified, it's recognized as face-to-face study even though you're studying online during these pandemic times. After GNM, our question is good. After GNM from India, which nursing courses is the best? GNM is general nursing and midwifery course. So we had this discussion today actually with one of our clients, Preet, who has done GNM from India.
you can go into Bachelor's of Nursing and you will get some credits for the GNM that you've done. So you might be looking at 2 years of Bachelor's of Nursing in Australia, which will be recognized by AFRA, and you can get a skill assessment as a registered nurse and look for other permanent visa pathways with our migration team. ਤੇ ਜੇ ਤੁਸੀਂ ਡਿਸਕਸ਼ਨ ਕਰਨਾ ਚਾਹੁੰਦੇ ਹੋ ਆਪਦੇ ਫਿਊਚਰ ਪਾਥਵੇ ਲਈ Bachelor's of Nursing ਵਿੱਚ, if you have 7 each in IELTS or PTE, do get in touch with us on any of the numbers below, and we'll be more than happy to assist you with a free consultation. First free consultation available to all our students out there overseas in India or in any other country, doesn't matter where you are, we always have a solution for you. Hajab, do you want to take that? Next question, Ajay Kumar. What are the opportunities for any chances light vehicle mechanic get 189 in Melbourne at 85 and 90 points? This is a migration related question really. 189 is an independent visa for your permanent visa in Australia, but 85 to 90 points, yes, there is a good chance that you could secure, but it's better to give us a call and book in a consultation regarding your point system for migration. We are discussing mostly about education today, so if you have any questions regarding education, more than welcome to ask us those questions. What are the Devanshi Raval, what are the opportunities for accounting students in Australia? Look, accounting is always been one of our favorite subjects for mostly all the subcontinent market coming from India, Pakistan, Nepal, Sri Lanka, because Bachelor's of Commerce has been a very popular course in those countries. That's right. Is that right? So I think more than 50% of the population, as soon as they graduate, they finish their high school, they go into BCom, which is Bachelor's of Commerce, and then after Bachelor's of Commerce, as we discussed earlier, ਕਿ ਜਦ ਤੁਸੀਂ ਆਸਟ੍ਰੇਲੀਆ ਆਉਂਦੇ ਹੋ ਅਤੇ ਤੁਹਾਡਾ ਰਿਲੇਸ਼ਨ ਤੁਹਾਡੀ ਪ੍ਰੀਵੀਅਸ ਸਟੱਡੀਜ਼ ਜਾਂ ਵਰਕ ਐਕਸਪੀਰੀਅੰਸ ਤੋਂ ਬਹੁਤ ਜ਼ਰੂਰੀ ਹੈ, ਅਤੇ ਬੈਚਲਰਸ ਆਫ ਕਮਰਸ ਵਾਲੇ ਸਟੂਡੈਂਟਸ ਕਾਫੀ ਸਾਰੇ ਮਾਸਟਰਸ ਆਫ ਪ੍ਰੋਫੈਸ਼ਨਲ ਅਕਾਊਂਟਿੰਗ ਕਰਨ ਆਏ ਆਸਟ੍ਰੇਲੀਆ. ਸੋ accountants are in plenty in Australia, I'll be honest. It's not a very popular course in Australia anymore, but if you're good at accounting, there are no barriers. If you love accounting, there are no barriers. Yes, there is a good prospect in Australia for accountants if you're a good accountant, or if you follow it up with CPA. ਜੇ ਤੁਸੀਂ ਆਪਣੀਆਂ ਜੌਬਸ ਸਿਕਿਉਰ ਕਰ ਲੈਂਦੇ ਹੋ ਐਂਡ ਫਰਦਰ ਤੁਸੀਂ ਆਪਦੇ ਫੀਲਡ ਦੇ ਵਿੱਚ ਵਧੀਆ ਹੋ. ਯੈਸ, ਬਟ ਅਕਾਊਂਟਿੰਗ ਲਈ ਮੈਂ ਇੱਕ ਗੱਲ ਸੁਜੈਸਟ ਕਰਨਾ ਚਾਹੂੰਗਾ ਕਿ ਵੀ ਜੇ ਤੁਸੀਂ ਅਕਾਊਂਟਿੰਗ ਕਰਨ ਆਉਣਾ ਹੈ ਆਸਟ੍ਰੇਲੀਆ ਤਾਂ ਆਈ ਵੁੱਡ ਸੁਜੈਸਟ ਅ ਰੀਜਨਲ ਯੂਨੀਵਰਸਿਟੀ. ਵਾਟ ਡੂ ਯੂ ਸੁਜੈਸਟ? ਦੈਟਸ ਰਾਈਟ, ਡੈਫੀਨਿਟਲੀ. ਰੀਜਨਲਸ ਇੱਕ ਤਾਂ ਐਜ਼ ਵੀ ਆਰ ਟਾਕਿੰਗ ਪ੍ਰੀਵੀਅਸਲੀ ਤੁਸੀਂ TGV ਦੀ ਗੱਲ ਕਰ ਰਹੇ ਸੀ, ਟੈਂਪਰੇਰੀ ਗ੍ਰੈਜੂਏਟ ਵੀਜ਼ੇ ਦੀ, ਐਂਡ ਰੀਜਨਲ ਯੂਨੀਵਰਸਿਟੀਜ਼ ਉਹ studying from a metro regional ਤੁਹਾਨੂੰ gives 1 year extra, studying from a proper regional gives you 2 years extra, as per the websites of DHA. They should choose regional universities considering ਉਹਨਾਂ ਕੋਲ time ਹੋ ਜਾਂਦਾ ਆਪਦੇ ਲਈ to further look for the further future. एक और क्वेश्चन आया, we'll answer this last question quickly, but keep asking questions. If you have more questions, please feel free to ask questions. Even ਜੇ ਸਾਡਾ ਆ ਲਾਈਵ ਸ਼ੋਅ ਖਤਮ ਹੋ ਜਾਂਦਾ ਫਿਰ ਵੀ ਅਸੀਂ ਤੁਹਾਡੇ ਕੁਐਸਚਨਸ ਨੂੰ ਆਨਸਰ ਕਰਾਂਗੇ, ਅਸੀਂ ਕੋਸ਼ਿਸ਼ ਕਰਾਂਗੇ ਕਰੀਏ. More importantly, I want to focus on, if you have any questions, please email us admin@cirrus.com.au. That's the fastest and the quickest way to answer your questions. What is the message coming through? Okay, we'll wait for the message to come through while we keep going on with our point of discussion here. We'll go to the next slide. So admission checklist. Admission ਲੈਣ ਲਈ ਤੁਹਾਨੂੰ ਕੀ requirement ਹੈਗੀ ਆ ਆਸਟ੍ਰੇਲੀਆ ਦੇ ਵਿੱਚ? Very basic checklist. Hajab, do you want to go through it? You know, you are an expert at admission checklist. We send thousands of admission checklists every year. So start with ਸਾਨੂੰ basic. First requirement ਸਾਡੀ passport ਹੈ. Second, you need your English. It could be your PTE, ਤੁਹਾਡੀ IELTS, TOEFL, ਜੋ ਵੀ ਤੁਸੀਂ ਐਗਜ਼ਾਮ ਦੇ ਰਹੇ ਹੋ, either of it. ਫਿਰ ਸਾਨੂੰ ਤੁਹਾਡਾ ਕਰੰਟ ਐਡਰੈਸ, ਜੋ ਕਈ ਵਾਰ ਪਾਸਪੋਰਟਸ ਦੇ ਉੱਤੇ ਹੁੰਦਾ ਹੈ, sometimes it's not there, so make sure you send us your current address as well. ਤੇ thirdly, ਸਾਨੂੰ ਤੁਹਾਡੀਆਂ next of kin details, ਤੁਹਾਡੀਆਂ emergency contact details, that can be your relatives, your mother, father, ਜੋ ਵੀ
ਤੁਸੀਂ ਐਮਰਜੈਂਸੀ ਦੇ ਵਿੱਚ ਕੰਟੈਕਟ ਡਿਟੇਲਸ ਪ੍ਰੋਵਾਈਡ ਕਰਦੇ ਹੋ ਇਨ ਕੇਸ ਆਫ ਐਨੀਥਿੰਗ ਗੋਜ਼ ਰੋਂਗ ਤੁਹਾਡੀ ਯੂਨੀਵਰਸਿਟੀ ਉੱਤੇ ਕੰਟੈਕਟ ਕਰ ਸਕਦੀ ਹੈ ਸੋ ਇਟਸ ਗੁੱਡ ਟੂ ਪ੍ਰੋਵਾਈਡ ਯੋਰ ਪੇਰੈਂਟਸ ਡਿਟੇਲਸ ਤੁਸੀਂ ਉਹਨਾਂ ਦਾ ਨਾਮ ਉਹਨਾਂ ਦਾ ਨੰਬਰ ਐਡਰੈਸ ਤੇ ਈਮੇਲਸ ਤੁਸੀਂ 4 ਚੀਜ਼ਾਂ ਪ੍ਰੋਵਾਈਡ ਕਰ ਸਕਦੇ ਹੋ ਐਂਡ ਫਿਰ ਤੁਸੀਂ ਸਾਨੂੰ ਚਾਹੀਦੀ ਹੈ ਤੁਹਾਡੀ ਐਕੈਡੈਮਿਕ ਟ੍ਰਾਂਸਕ੍ਰਿਪਟਸ ਐਂਡ ਕੰਪਲੀਸ਼ਨ ਸਰਟੀਫਿਕੇਟਸ ਟ੍ਰਾਂਸਕ੍ਰਿਪਟਸ ਜਿਹੜੀਆਂ ਹੁੰਦੀਆਂ ਨੇ ਦੈਟ ਵੀ ਨੀਡ ਸਰਟੀਫਾਈਡ ਉਹ ਅਟੈਸਟਡ ਹੋਣ ਤਾਂ ਵਿਚ ਇਜ਼ ਈਵਨ ਬੈਟਰ ਓਰੀਜਨਲ ਐਂਡ ਅਟੈਸਟਡ ਕਾਪੀਜ਼ ਦੋਨੋਂ ਚਾਹੀਦੀਆਂ ਹੁੰਦੀਆਂ ਨੇ ਐਂਡ ਅਲੋਂਗ ਵਿਦ ਦ ਕੰਪਲੀਸ਼ਨ ਸਰਟੀਫਿਕੇਟ ਕਈ ਸਟੂਡੈਂਟਸ ਕਈ ਵਾਰ ਬਹੁਤ ਹੁੰਦਾ ਹੈ ਕਿ ਕੰਪਲੀਸ਼ਨ ਸਰਟੀਫਿਕੇਟ ਭੁੱਲ ਜਾਂਦੇ ਨੇ ਵੀ ਨੀਡ ਦੈਟ ਐਜ਼ ਵੈਲ Okay, thank you very much Hajab, that was excellent. So confusion हट जाओगी कुछ students ਦੇ ਮਨ ਤੋਂ ਕਿ ਵੀ ਬਹੁਤ ਸਾਰੇ documents ਚਾਹੀਦੇ ਹੁੰਦੇ ਨਹੀਂ ਪਰ at the end of the day yes the big question is funds. Yes, funds is a major requirement. So we'll talk about fund requirement for Australia. ਜੇ ਤੁਸੀਂ ਆਸਟ੍ਰੇਲੀਆ ਆਉਣਾ ਚਾਹੁੰਦੇ ਹੋ ਅਤੇ ਤੁਹਾਨੂੰ ਜਦ ਐਡਮਿਸ਼ਨ ਮਿਲ ਜਾਂਦੀ ਹੈ ਯੂਨੀਵਰਸਿਟੀ ਅਤੇ ਟੇਸਟ 'ਚ ਅਤੇ ਉਹਦੇ ਬਾਅਦ ਅਸੀਂ ਅਪਲਾਈ ਕਰਦੇ ਹਾਂ ਡਿਪਾਰਟਮੈਂਟ ਆਫ ਇਮੀਗ੍ਰੇਸ਼ਨ 'ਚ ਤੁਹਾਡੇ ਵੀਜ਼ਾ ਲਈ when we apply for your visa we do require financial evidence because India especially it's a level 3 country when it comes to an assessment level of the countries for education in Australia the funds the requirement ਰਹਿੰਦੀ ਹੈ although there are level 1 university and colleges which do not require funds for studying in Australia ਤੁਹਾਨੂੰ ਨਹੀਂ ਸ਼ੋ ਕਰਨ ਦੀ ਲੋੜ ਪਰ I have not seen many cases where funds ਦੇ ਬਗੈਰ ਕੋਈ ਕਿਸੇ ਦਾ ਆਫਸ਼ੋਰ ਤੋਂ ਵੀਜ਼ਾ ਲੱਗਿਆ ਹੋਵੇ ਇੰਡੀਆ ਤੋਂ ਨਹੀਂ that's not general scenario. Funds is a requirement. I would strongly suggest financial requirement Hajab will tell you what the financial requirements are. ਤੁਹਾਨੂੰ ਕਿੰਨੇ funds ਤੇ ਕਿੰਨੇ ਪੈਸੇ ਸ਼ੋ ਕਰਨੇ ਪੈਂਦੇ ਹੈ ਆਸਟ੍ਰੇਲੀਆ ਦਾ ਵੀਜ਼ਾ ਲਾਉਣ ਲਈ ਸੋ ਮੈਂ ਡਿਸਕਸ ਕਰਦਾ ਤੁਹਾਡੇ ਨਾਲ ਆਸਟ੍ਰੇਲੀਅਨ ਕਰੰਸੀ ਦੇ ਵਿੱਚ ਸੋ ਟੂ ਸਟਾਰਟ ਵਿਦ ਆਪਾਂ ਨੂੰ ਪਹਿਲੀ ਚੀਜ਼ ਦਿਖਾਉਣੀ ਪੈਂਦੀ ਹੈ ਲਿਵਿੰਗ ਐਕਸਪੈਂਸ ਇੱਥੇ ਰਹਿਣ ਦਾ ਕਿੰਨਾ ਖਰਚਾ ਜੋ ਸਰਕਾਰ ਨੇ ਦੱਸਿਆ ਗਿਆ ਕਿ ਇੰਨਾ ਐਜ਼ ਅ ਮਿਨੀਮਮ ਰਿਕੁਆਇਰਮੈਂਟ ਉਹ $21,040 ਨੇ ਆਸਟ੍ਰੇਲੀਅਨ ਐਂਡ ਦਿਸ ਇਜ਼ 1 years of living expense for a main applicant. Secondly $2,000 ਤੁਸੀਂ 에ਅਰ ਫੇਅਰ ਦਿਖਾਉਣਾ ਹੈ ਦੈਟ ਯੂ ਹੈਵ ਇਨਫ ਮਨੀ ਆਸਟ੍ਰੇਲੀਆ ਆ ਸਕਦੇ ਹੋ ਅਤੇ ਵਾਪਸ ਜਾ ਸਕਦੇ ਹੋ $2,000 ਤੁਸੀਂ ਉਹ ਦਿਖਾਉਣੇ ਨੇ ਐਂਡ ਉਸ ਤੋਂ ਬਾਅਦ ਤੁਸੀਂ 1 years of ਆਪਦੇ ਜਿਹੜੇ ਤੁਸੀਂ ਕੋਰਸ ਚੁਣੇ ਉਹਦੀ ਫੀਸ ਦਿਖਾਉਣੀ ਹੈ ਤੁਸੀਂ ਨੇ ਫੋਰ ਐਗਜ਼ਾਮਪਲ ਜੇ ਤੁਸੀਂ ਨਰਸਿੰਗ ਦੇ ਵਿੱਚ ਆ ਰਹੇ ਹੋ ਬੈਚਲਰਸ ਆਫ ਨਰਸਿੰਗ ਅਤੇ ਅਪਰੋਕਸੀਮੇਟਲੀ ਫੀਸ ਤੁਹਾਡੀ $30,000 ਪਰ ਈਅਰ ਹੈ ਤੁਸੀਂ 30,000 ਦਿਖਾਉਂਦੇ ਹੋ ਪਰ ਤੁਸੀਂ ਜਦੋਂ ਐਡਮਿਸ਼ਨ ਲਈ ਹੈ ਯੂ ਹੈਵ ਪੇਡ 15,000 ਆਊਟ ਆਫ ਇਟ ਤੁਸੀਂ 15,000 ਭਰ ਚੁੱਕੇ ਹੋ ਤਾਂ ਤੁਸੀਂ ਜਦੋਂ ਫਾਈਨੈਂਸ਼ੀਅਲਸ ਦਿਖਾਉਣੇ ਨੇ ਤੁਸੀਂ ਸਿਰਫ ਬਚਿਆ ਹੋਇਆ 15,000 ਗਵਰਨਮੈਂਟ ਨੂੰ ਸ਼ੋਅ ਕਰਨਾ ਹੈ ਜੇ 6 ਮਹੀਨੇ ਦੀ ਫੀਸ ਭਰ ਚੁੱਕੇ ਹੋ ਤਾਂ ਬਾਕੀ 6 ਮਹੀਨੇ ਦੀ ਤੁਸੀਂ ਦਿਖਾਉਣੀ ਹੈ 6 ਮਹੀਨੇ ਦੀ ਦਿਖਾਉਣੀ ਪੈਣੀ ਹੈ ਹਾਂਜੀ ਠੀਕ ਐਂਡ ਜੇ ਤੁਹਾਡੇ ਡਿਪੈਂਡੈਂਟਸ ਨੇ ਨਾਲ ਉਹਨਾਂ ਦੇ ਅਪਰੋਕਸੀਮੇਟਲੀ ਤੁਸੀਂ $7,400 if someone is accompanying you on a student visa. $7,400 ਤੇ ਜੇ ਅਸੀਂ ਕਹੀਏ ਐਗਜ਼ਾਮਪਲ ਲਈਏ ਕਿ ਵੀ ਤੁਸੀਂ ਆ ਰਹੇ ਹੋ ਇੱਥੇ ਤੁਸੀਂ ਸਿੰਗਲ ਹੋ ਅਤੇ ਤੁਸੀਂ ਬੈਚਲਰ ਆਫ ਨਰਸਿੰਗ ਕਰਨ ਆ ਰਹੇ ਹੋ ਸੇ ਫੋਰ ਐਗਜ਼ਾਮਪਲ ਅਤੇ ਟੋਟਲ ਕਿੰਨੀ ਫੀਸ ਹੋ ਗਈ ਅਪਰੋਕਸੀਮੇਟਲੀ $12,000 ਤੋਂ $15,000 ਤੁਹਾਡੀ ਫੀਸ ਹੋ ਗਈ ਸਮੈਸਟਰ ਦੀ $21,000 ਤੁਸੀਂ ਦਿਖਾਉਣਾ ਹੈ ਫੰਡਸ $2,000 ਟਰੈਵਲ ਦਾ ਓਵਰਸੀਜ਼ ਹੈਲਥ ਇੰਸ਼ੋਰੈਂਸ ਤੁਹਾਨੂੰ ਪੇ ਕਰਕੇ ਆਉਣੀ ਪੈਣੀ ਹੈ ਪੂਰੇ ਕੋਰਸ ਦੀ ਜੇ ਤੁਸੀਂ 3 ਸਾਲ ਦੇ ਕੋਰਸ ਲਈ ਆ ਰਹੇ ਹੋ ਤਾਂ ਤੁਸੀਂ 3 ਸਾਲ ਦੀ ਐਡਵਾਂਸ ਪੇ ਕਰਨੀ ਹੈ ਅਤੇ ਉਹ ਸ਼ੋਅ ਕਰਨ ਦੀ ਕੋਈ ਲੋੜ ਨਹੀਂ ਤੁਸੀਂ ਅਪਰੋਕਸੀਮੇਟਲੀ $38,000 ਤੋਂ $40,000 ਤੁਸੀਂ ਸ਼ੋਅ ਕਰਨਾ ਜਿਹੜਾ ਅਪਰੋਕਸੀਮੇਟਲੀ ਲੈਟਸ 22 ਲੱਖ ਰੁਪਇਆ ਇੰਡੀਅਨ 22 ਲੱਖ ਰੁਪਇਆ ਬਣ ਜਾਂਦਾ 22 ਤੋਂ 23 ਲੱਖ ਰੁਪਇਆ ਤੁਹਾਨੂੰ ਸ਼ੋਅ ਕਰਨਾ ਹੈ ਬਟ ਆਹ ਚੀਜ਼ ਦਿਮਾਗ 'ਚ ਰੱਖਿਓ ਕਿ ਵੀ ਜੇ 23 ਲੱਖ ਰੁਪਇਆ ਸ਼ੋਅ ਕਰਨਾ ਹੈ ਅਤੇ ਸਰਕਾਰ ਵੇਖਣਾ ਚਾਹੁੰਦੀ ਹੈ ਡਿਪਾਰਟਮੈਂਟ ਦੇਖਣਾ ਚਾਹੁੰਦਾ ਕਿ ਤੁਹਾਡੇ ਕੋਲ 23 ਲੱਖ ਪੇ ਕਰਕੇ ਤੁਹਾਡੇ ਕੋਲ ਪਿੱਛੇ ਫੈਮਿਲੀ ਸਪੋਰਟ ਕਰਨ ਨੂੰ ਖਾਣ ਪੀਣ ਲਈ ਪੈਸਾ ਬਚਿਆ ਹੋਇਆ ਅਤੇ ਇਕੱਲੇ 23 ਲੱਖ ਨਾਲ ਜੇ ਅਸੀਂ ਸ਼ੋਅ ਕਰ ਦਈਏ ਕਿ ਆ ਰਿਹਾ 23 ਲੱਖ ਰੁਪਇਆ ਅਤੇ ਸਾਨੂੰ ਵੀਜ਼ਾ ਦੇ ਦਿਓ ਕਹਿਣਗੇ ਕਿ 23 ਲੱਖ ਤਾਂ ਤੁਸੀਂ ਸਪੈਂਡ ਕਰਤਾ ਆਸਟ੍ਰੇਲੀਆ 'ਚ ਅਤੇ ਪਿੱਛੇ ਕੀ ਕਰਾਂਗੇ ਫੈਮਿਲੀ ਕਿਵੇਂ ਸਪੋਰਟ ਕਰਾਂਗੇ ਅਤੇ ਵਾਟ ਡੂ ਯੂ ਸੁਜੈਸਟ ਕਿੰਨੇ ਕੁ ਪੈਸੇ ਸਾਨੂੰ ਸ਼ੋਅ ਕਰਨੇ ਚਾਹੀਦੇ ਹੈ ਇਸ ਸਿਚੁਏਸ਼ਨ 'ਚ ਆਈ ਸੁਜੈਸਟ ਕਿ ਲਾਈਕ ਸਮਵਨ ਜੇ ਤੁਸੀਂ ਆਲਰੇਡੀ ਤੁਸੀਂ ਸੌਰੀ ਮੈਂ ਤੁਸੀਂ ਡਿਪੈਂਡੈਂਟ ਫੈਮਿਲੀ ਦੀ ਗੱਲ ਕਰ ਰਹੇ ਹੋ ਜਿਹੜੇ ਡਿਪੈਂਡੈਂਟ ਆ ਰਹੇ ਨੇ ਨਾਲ ਕਿ ਜਸਟ ਜਿਹੜੇ ਪਿੱਛੇ ਇੰਡੀਆ ਸੇ ਫੋਰ ਐਗਜ਼ਾਮਪਲ ਤੁਹਾਡੇ ਫਾਦਰ ਸਾਹਿਬ ਤੁਹਾਨੂੰ ਸਪੋਰਟ ਕਰ ਰਹੇ ਹੈ
ਤੇ ਫੰਡ ਰਿਕੁਆਇਰਮੈਂਟ ਹੈਗੀ ਹੈ ਸਾਨੂੰ 23 ਲੱਖ ਰੁਪਏ ਦੀ। ਹਾਂਜੀ। ਤੇ ਤੁਸੀਂ ਘੱਟ ਤੋਂ ਘੱਟ ਕਿੰਨੇ ਪੈਸੇ ਸ਼ੋਅ ਕਰੋ ਕਿ ਵੀ ਇਮੀਗ੍ਰੇਸ਼ਨ ਡਿਪਾਰਟਮੈਂਟ ਨੂੰ ਲੱਗਿਆ ਕਿ ਚਲ 23 ਲੱਖ ਤੇ ਮੁੰਡਾ ਲੈ ਗਿਆ ਤੇ ਪਿੱਛੇ ਵੀ ਕੁਝ ਪੈਸੇ ਸਪੋਰਟ ਲਈ ਫੈਮਿਲੀ ਲਈ ਹੋਣੇ ਚਾਹੀਦੇ ਆ, 4-5 ਲੱਖ ਰੁਪਇਆ ਹੋਰ ਐਜ਼ ਐਨ ਐਵੀਡੈਂਸ ਆਫ ਫਾਈਨੈਂਸ਼ੀਅਲ ਪਿਆ ਰਹਿਣਾ ਚਾਹੀਦਾ ਤਾਂ ਕਿ ਇਮੀਗ੍ਰੇਸ਼ਨ ਡਿਪਾਰਟਮੈਂਟ ਨੂੰ ਲੱਗੇ ਕਿ ਇਹਦੇ ਵਿੱਚ ਆਪਾਂ ਜਦੋਂ ਕਰਦੇ ਹਾਂ, ਜਦੋਂ ਆਪਾਂ ਸ਼ੋਅ ਕਰਦੇ ਹਾਂ ਕਰੰਟਲੀ, ਤਾਂ ਆਪਾਂ ਜਿਹੜੀ ਫਸਟ ਈਅਰ ਦੀ ਫੀਸ ਆ ਉਹ ਵੀ ਨਾਲ ਦਿਖਾ ਦਿੰਦੇ ਹਾਂ। ਜਿਹੜਾ 6 ਮੰਥਸ ਉਹ ਟੋਟਲ ਫੀਸ 1 ਈਅਰਸ ਦੀ ਦਿਖਾ ਦਿੰਦੇ ਹਾਂ, 1 ਈਅਰ ਦਾ ਲਿਵਿੰਗ ਐਕਸਪੈਂਸ ਦਿਖਾ ਦਿੰਦੇ ਹਾਂ, ਐਂਡ ਆਪਾਂ ਏਅਰ ਫੇਅਰ, ਇਹ ਤਿੰਨੋਂ ਚੀਜ਼ਾਂ ਇਕੱਠੀਆਂ ਸ਼ੋਅ ਕਰ ਦਿੰਦੇ ਹਾਂ। ਬਟ ਜਦੋਂ ਆਪਾਂ ਫੀਸ ਭਰਦੇ ਹਾਂ ਤਾਂ ਇਹੀ ਫੰਡਾਂ ਵਿੱਚੋਂ ਭਰ ਦਿੰਦੇ ਹਾਂ, ਤਾਂ ਤੇ ਇਹ ਫੰਡਸ 3 ਮਹੀਨੇ ਪੁਰਾਣੇ ਹੋਣੇ ਚਾਹੀਦੇ ਨੇ। ਇਫ ਥਿੰਕ ਟੂ ਅਕਾਊਂਟ ਔਨ ਇਹ ਜਦੋਂ ਇਹ ਆਪਾਂ ਫੰਡਸ 3 ਮਹੀਨੇ ਪੁਰਾਣੇ ਸ਼ੋਅ ਕਰਦੇ ਹਾਂ, ਸੋ ਸੇਵਿੰਗਸ ਹੋਣ ਜਾਂ ਤੁਹਾਡੀ ਫਿਕਸ ਡਿਪੋਜ਼ਿਟ ਹੋ ਜਾਣ। ਸਿਰਫ ਇੱਕ ਐਜੂਕੇਸ਼ਨ ਲੋਨ ਹੈ ਜਿਹੜਾ ਤੁਸੀਂ ਫਰੈਸ਼ ਹੋ ਸਕਦਾ, ਦੈਟ ਕੁਡ ਬੀ ਰੀਸੈਂਟ। ਅਦਰ ਦੈਨ ਦੈਟ ਕੋਈ ਵੀ ਤੁਸੀਂ ਫਾਈਨੈਂਸ਼ੀਅਲਸ ਆਫਸ਼ੋਰ ਤੋਂ ਸ਼ੋਅ ਕਰ ਰਹੇ ਹੋ, ਦੈਟ ਹੈਵ ਟੂ ਬੀ 3 months old, ਰਾਈਟ। ਐਂਡ ਇਸ ਦੇ ਨਾਲ DHA ਸਮਝਦਾ ਦੈਟ ਯੂ ਹੈਵ ਇਨਫ ਮਨੀ ਟੂ ਸਪੋਰਟ ਦ ਫੈਮਿਲੀ ਬੈਕ ਹੋਮ। ਜੇ ਤੁਸੀਂ ਇੰਨਾ ਪੈਸਾ ਲੈ ਵੀ ਜਾਂਦੇ ਹੋ ਤੇ ਪਿੱਛੇ ਫੈਮਿਲੀ ਕੈਨ ਲਿਵ ਵਿਦਾਊਟ ਇਟ, ਬਿਕੋਜ਼ ਉਹ ਪਿਆ ਸੀ ਸਾਈਡ ਤੇ ਆਲਰੇਡੀ, ਦੇ ਆਰ ਨਾਟ ਯੂਜ਼ਿੰਗ ਇਟ। ਐਗਜ਼ੈਕਟਲੀ। ਤੇ ਐਵੀਡੈਂਸ ਆਫ ਇਨਕਮ ਇਜ਼ ਯੂਜਲੀ ਅ ਵੈਰੀ ਗੁੱਡ ਸੋਰਸ ਟੂ ਸ਼ੋ ਫॉर योर ਫੈਮਿਲੀ। ਤੁਹਾਡੇ ਪੇਰੈਂਟਸ ਦਾ, ਤੁਹਾਡੇ ਵੱਡੇ ਬ੍ਰਦਰ ਦਾ, ਸਿਸਟਰ ਦਾ, ਨਾਨਾ ਜੀ ਦਾ, ਨਾਨੀ ਜੀ ਦਾ, ਕਿਸੇ ਦਾ ਵੀ ਜਿਹਦਾ ਵੀ ਐਵੀਡੈਂਸ ਆਫ ਇਨਕਮ ਹੈਗਾ ਉਹ ਐਡ ਕਰੋ ਨਾਲ ਟੂ ਮੇਕ ਯੂਰ ਐਪਲੀਕੇਸ਼ਨ ਸਟਰੋਂਗਰ, ਯੂ ਨੋ ਮੋਰ ਐਂਡ ਮੋਰ ਐਵੀਡੈਂਸ ਦੈਟ ਯੂ ਪ੍ਰੋਵਾਈਡ ਅਬਾਊਟ ਫਾਈਨੈਂਸ। ਜੇ ਤੁਹਾਡਾ ਫਾਦਰ ਸਾਹਿਬ ਦਾ ਜਾਂ ਮਦਰ ਦਾ, ਕਿਸੇ ਦਾ ਫੈਮਿਲੀ ਮੈਂਬਰ ਦਾ ਬਿਜ਼ਨਸ ਹੈ ਤੇ ਬਿਜ਼ਨਸ ਦੇ ਡਾਕੂਮੈਂਟਸ ਦਿਖਾਓ। ਜੇ ਉਹ ਜੌਬ ਕਰਦੇ ਹੈ ਤੇ ਜੌਬ ਦੇ ਡਾਕੂਮੈਂਟਸ ਦਿਖਾਓ। ਉਹਨਾਂ ਦੀ ਪੇ ਸਲਿਪ ਲਾ ਦਿਓ ਨਾਲ ਕਿ ਵੀ ਉਹਨਾਂ ਕੋਲ ਰੈਗੂਲਰ ਇਨਕਮ ਹੈ, ਮੈਨੂੰ ਪੈਸੇ ਉਹ ਦੇ ਦੇਣਗੇ 20 ਤੋਂ 25 ਲੱਖ ਰੁਪਇਆ, ਤੇ ਪਿੱਛੇ ਉਹਨਾਂ ਕੋਲ ਰਨਿੰਗ ਇਨਕਮ ਹੈ ਸਪੋਰਟ ਕਰਨ ਲਈ। ਜੇ ਮੈਨੂੰ ਹੋਰ ਲੋੜ ਪਈ ਤਾਂ ਵੀ ਦੇ ਸਕਦੇ ਹਾਂ, ਤੇ ਆਪਦੇ ਆਪ ਨੂੰ ਵੀ ਸਪੋਰਟ ਕਰ ਸਕਦੇ ਹਾਂ। ਜੇ ਤੁਹਾਡੇ ਕੋਲ ਪ੍ਰੋਪਰਟੀ ਹੈ ਇੰਡੀਆ ਦੇ ਵਿੱਚ ਤੇ ਪ੍ਰੋਪਰਟੀ ਦੇ ਕਾਗਜ਼ ਲਾਓ, ਉਹ ਐਵੀਡੈਂਸ ਸ਼ੋ ਕਰੋ ਕਿ ਵੀ ਸਾਡੇ ਕੋਲ ਬੈਕਅਪ ਹੈਗਾ। ਤੇ ਇਕਨੋਮਿਕ ਟਾਈਜ਼ is usually the question that the immigration department asks you. What are your economic ties? What does economic ties means? Economic ties are your financial ties back home in India. So why would you go back? To show more and more evidence of property assets is economic ties. So you can get a CA statement made from your CA to show how much assets does your family own in India. ਜਿਵੇਂ ਜ਼ਮੀਨ ਹੋ ਗਈ, ਵੈਲਿਊਏਸ਼ਨ ਹੋ ਗਈ, ਤੇ ਜਿਵੇਂ ਤੁਹਾਡੀ ਜਿਹੜੇ ਮਕਾਨ 'ਚ ਤੁਸੀਂ ਰਹਿੰਦੇ ਹੋ, ਜੇ ਤੁਹਾਡਾ ਓਨਡ ਮਕਾਨ ਹੈਗਾ ਹੈ, ਤੁਹਾਡੇ ਪੇਰੈਂਟਸ ਦਾ ਹੈ, ਤੁਹਾਡੇ ਦਾਦਾ ਜੀ ਦਾ ਹੈ, ਨਾਨੀ ਜੀ ਦਾ ਹੈ, ਉਹਦੀ ਵੈਲਿਊਏਸ਼ਨ ਰਿਪੋਰਟ ਲਾ ਸਕਦੇ ਹਾਂ। ਤੇ ਇਟ ਹੈਲਪਸ ਆਊਟ ਅ ਲੋਟ, ਯੂ ਨੋ। ਸੋ ਮੋਰ ਐਂਡ ਮੋਰ ਐਵੀਡੈਂਸ will increase your chances for getting a student visa. Further, like ਜੇ ਮੈਂ ਗੱਲ ਕਰਾਂ ਤਾਂ people who are ਇਨਵੋਲਵਡ ਇਨ ਐਗਰੀਕਲਚਰ, ਜੇ ਕੋਈ ਖੇਤੀਬਾੜੀ ਕਰਦੇ ਨੇ ਵੀਰ, ਉਹ ਜੇ ਫਾਰਮ ਲਗਾ ਸਕਦੇ ਨੇ ਨਾਲ। ਤੁਹਾਡੇ ਆੜਤੀਏ ਤੋਂ ਮਿਲਦੇ ਨੇ ਤੁਹਾਡੇ ਜੇ ਫਾਰਮਸ, ਦੈਟ ਇਜ਼ ਅ ਪ੍ਰੂਫ ਆਫ ਇਨਕਮ। ਤੁਸੀਂ ਉਹ ਤੁਹਾਡੇ ਨਾਮ ਤੇ ਵੀ ਹੋ ਸਕਦੇ ਨੇ, ਦੈਟ ਕੁਡ ਬੀ ਔਨ ਯੋਰ ਫਾਦਰਸ ਨੇਮ, ਯੋਰ ਗ੍ਰੈਂਡਫਾਦਰਸ, ਜੋ ਵੀ ਤੁਹਾਨੂੰ ਸਪੋਰਟ ਕਰ ਰਹੇ ਨੇ ਉਹ ਤੁਸੀਂ ਨਾਲ ਲਗਾ ਸਕਦੇ ਹੋ। Absolutely. We'll talk about, lastly, we'll go to the last slide that we have. Please team, if you could help us get onto the last slide. So the process of offer, how does that work? So letter of offer, what is a letter of offer? Letter of offer is an offer given to you by the university or the college. They could be conditional or unconditional. So our ultimate aim is to look for an unconditional letter of offer. The conditions could be conditions of English, finance, or subject to completion of your current course that you're studying. ਜੇ ਤੁਸੀਂ ਸਪੋਜ਼ ਕਰੋ BA ਫਾਈਨਲ ਈਅਰ ਵਿੱਚ ਹੋ ਤੇ ਤੁਸੀਂ ਕਹਿੰਦੇ ਹੋ ਕਿ ਵੀ ਮੇਰੀ BA ਖਤਮ ਹੋਣੀ ਹੈ ਨਵੰਬਰ 'ਚ ਤੇ ਮੈਂ ਫਰਵਰੀ ਇਨਟੇਕ 'ਚ ਜਾਣਾ ਹੈ, so you can still apply for your letter of offer. We can get you a conditional letter of offer saying that okay, the university is willing to accept you for February intake, subject to you completing your subject, you know, your course that you're doing, and give us the completion letter of that course before the start of the next intake. ਕੰਡੀਸ਼ਨ ਇੰਗਲਿਸ਼ ਦੀ ਵੀ ਆ ਸਕਦੀ ਹੈ, ਜਿਵੇਂ ਜੇ ਸਪੋਜ਼ ਕਰੋ ਤੁਸੀਂ ਹਜੇ ਆਇਲਟਸ ਦਾ ਐਗਜ਼ਾਮ ਨਹੀਂ ਦਿੱਤਾ ਪਰ ਤੁਸੀਂ ਬੁਕਿੰਗ ਕੀਤੀ ਹੋਈ ਆ ਆਇਲਟਸ ਜਾਂ PT ਐਗਜ਼ਾਮ ਦੀ, you can still apply with universities, colleges here in Australia, and we can get you a conditional offer. ਜੇ ਤੁਹਾਡੀ ਰਿਕੁਆਇਰਮੈਂਟ ਬਾਕੀ ਸਾਰੀ ਪੂਰੀ ਹੁੰਦੀ ਹੈ ਤਾਂ ਅਸੀਂ ਕੰਡੀਸ਼ਨਲ ਆਫਰ ਮੰਗਵਾ ਕੇ ਦੇ ਸਕਦੇ ਹਾਂ ਕਿ ਵੀ ਤੁਸੀਂ ਇੰਗਲਿਸ਼ ਪ੍ਰੋਵਾਈਡ ਕਰ ਦੋਗੇ ਵਿਦ ਇਨ ਨੈਕਸਟ 30 days or 40 days,
and if you pass the English test, it will be made transferred into an unconditional offer letter with no conditions, and then you can make the payment for your first semester fees or your COE deposit. COE is confirmation of enrollment, ਜਿਹੜੀ ਤੁਹਾਨੂੰ required ਹੁੰਦੀ ਹੈ ਵੀਜ਼ਾ ਅਪਲਾਈ ਕਰਨ ਲਈ. ਸੈਕੰਡਲੀ ਇੱਕ ਹੋਰ ਗੱਲ ਮੈਂ ਐਡ ਕਰਨਾ ਚਾਹੁੰਦਾ ਸੀ ਫਰਦਰ ਕਿ ਕੰਡੀਸ਼ਨਲ ਆਫਰ ਲੈਟਰ ਦਾ ਤੁਹਾਨੂੰ ਫਾਇਦਾ ਕੀ ਹੈ. ਕੰਡੀਸ਼ਨਲ ਆਫਰ ਲੈਟਰਸ ਤੁਹਾਡੀ ਜਦੋਂ ਤੁਹਾਨੂੰ ਇੱਕ ਵਾਰ ਕੰਡੀਸ਼ਨਲ ਆਫਰ ਲੈਟਰ ਇਸ਼ੂ ਹੋ ਜਾਂਦੀ ਹੈ, ਜਿੰਨੀ ਦੇਰ ਤੱਕ ਉਹਦੀ ਵੈਲਿਡਿਟੀ ਹੈ, ਉਹ ਤੁਹਾਡੀ ਸੀਟ ਇਜ਼ ਅਵੇਲੇਬਲ ਟੂ ਯੂ. ਰਾਈਟ. ਫॉर एग्जांपल ਜਿਹੜੇ ਕੋਰਸਿਸ ਬਹੁਤ ਜ਼ਿਆਦਾ ਪਪੂਲਰ ਨੇ, ਇਨਰੋਲਮੈਂਟਸ ਹੁੰਦੀਆਂ ਨੇ ਬਹੁਤ ਜ਼ਿਆਦਾ ਐਂਡ ਇਨ ਅ ਹਿਊਜ ਕੁਆਂਟਿਟੀ, ਅਤੇ ਬਹੁਤ ਜਲਦੀ ਫਿਲਅਪ ਹੋ ਜਾਂਦੇ ਨੇ, ਆਪਾਂ ਉੱਥੇ ਆਪਣੀ ਸੀਟ ਸਿਕਿਉਰ ਕਰ ਸਕਦੇ ਹਾਂ ਵਿਦ ਕੰਡੀਸ਼ਨਲ ਆਫਰ ਲੈਟਰ, ਐਂਡ ਉਹਦੇ ਨਾਲ ਆਪਣਾ ਟਾਈਮ ਵੇਸਟ ਨਹੀਂ ਹੁੰਦਾ ਐਂਡ ਆਪਣਾ ਇਨਟੇਕ ਵੇਸਟ ਨਹੀਂ ਹੁੰਦਾ, ਆਪਾਂ ਨੂੰ ਅਗਲੇ ਇਨਟੇਕ ਲਈ ਵੇਟ ਕਰਨਾ ਨਹੀਂ ਪੈਂਦਾ. So secure your seat, guys, if you are interested in traveling and studying in Australia. February 2022 is the intake that we are mostly focusing on. Je thoda travel exemption na aayi February tak, then what are your options? A lot of students are asking us this question. So you have two options. Either you can reduce your study load and study online. Say for example 4 subject ਹੁੰਦੇ ਇੱਕ semester ਦੇ ਵਿੱਚ, ਪਹਿਲਾ semester ਸ਼ੁਰੂ ਹੋਗਾ ਫਰਵਰੀ 2022 ਚ, ਤੇ ਤੁਸੀਂ reduce ਕਰ ਸਕਦੇ ਹੋ ਲੋਡ, ਤੇ 2 ਹੀ subject ਲੈ ਸਕਦੇ ਹੋ ਤੇ online ਪੜ੍ਹ ਸਕਦੇ ਹੋ, ਤੇ rest of the fees that you've paid for the next 2 subjects you can transfer it into the next semester. Or a lot of universities are also giving an option where you can actually defer your semester to the next intake, which is going to be in June or July 2022. ਜੇ ਤੁਸੀਂ ਨਹੀਂ ਆ ਪਾਉਂਦੇ ਤਾਂ ਤੁਸੀਂ ਐਜ਼ ਇਟ ਇਜ਼ ਆਪਦਾ ਸਮੈਸਟਰ ਇੱਕ ਡਿਫਰ ਕਰ ਸਕਦੇ ਹੋ, ਅਤੇ ਤੁਹਾਡੀ ਫੀਸ ਜਿਹੜੀ ਹੈ ਉਹ ਟ੍ਰਾਂਸਫਰ ਹੋ ਜਾਏਗੀ ਨੈਕਸਟ ਸਮੈਸਟਰ ਦੇ ਵਿੱਚ ਵਿਦਆਊਟ ਐਨੀ ਪੈਨਲਟੀ, ਅਤੇ ਤੁਹਾਨੂੰ ਕੋਈ ਲਾਸ ਨਹੀਂ ਹੋਏਗਾ, ਅਤੇ ਐਂਡ ਯੂ ਸਟਿਲ ਹੋਲਡ ਦ ਸਟੂਡੈਂਟ ਵੀਜ਼ਾ ਐਂਡ ਯੂ ਕੈਨ ਟਰੈਵਲ ਐਜ਼ ਸੂਨ ਐਜ਼ ਦ ਬੋਰਡਰਸ ਓਪਨ. Anything else you would like to add, Harjap, in regards to this? So as we said, the borders are going to be opening very soon. The floodgates, when they open, there will be a big huge rush of student visa applications, so it's better to apply now than wait for a later stage. Although the borders are closed, you will be amazed and shocked to hear that most of the universities are at full capacity for popular courses like nursing and health courses and IT, social work, community welfare. TAFE Tasmania and TAFE Queensland community work courses are already full for February 2022 intake. And if you are looking to study diploma courses, we have got option with TAFE colleges, which is the government colleges in Australia. So TAFE Tasmania and TAFE Queensland, we have regional campuses. There are a lot of engineering diploma courses, diploma of nursing, childcare, hospitality diploma courses. ਇਹਦੇ ਵਿੱਚ ਤੁਸੀਂ admission ਲੈ ਸਕਦੇ ਹੋ January intake ਲਈ, ਤੇ only $1,000 COE deposit ਮੰਗ ਰਹੇ ਹੈ ਇਸ ਵੇਲੇ ਉਹ, ਤੇ rest of the fees you can pay once your visa is granted. ਤੇ approximately ਕਿੰਨੇ 50-55,000 ਰੁਪਇਆ ਦੇ ਕੇ ਤੁਸੀਂ ਆਪਦੀ ਐਡਮਿਸ਼ਨ ਸਿਕਿਉਰ ਕਰ ਸਕਦੇ ਹੋ, ਤੇ ਐਵਰੇਜ ਫੀਸ ਇਹਦੀ ਹੁੰਦੀ ਹੈ $8,000 ਤੋਂ $9,000 $10,000 ਸਾਲ ਦੀ. ਐਂਡ ਇਨ ਕੇਸ ਤੁਹਾਡਾ ਵੀਜ਼ਾ ਅਪਰੂਵ ਨਹੀਂ ਹੁੰਦਾ ਐਂਡ ਦੈਟ ਮਨੀ ਇਜ਼ ਰਿਫੰਡੇਬਲ, ਇਟ ਇਜ਼ ਫੁੱਲੀ ਰਿਫੰਡੇਬਲ. ਐਂਡ ਮੋਰ ਓਵਰ ਦੇ ਆਰ ਵੈਰੀ considering it them to be a government funded and government owned, they act very fast. Yes, we have seen, we've got good relationship with TAFE Queensland and TAFE Tasmania, so if you're looking at admissions in any of those TAFE colleges, you can visit their website and look for different course option. Or the best thing would be send us an email with your current CV and profile, and we'll look into your profile and we do an assessment for you and suggest you the best course options available for you. Still, if you have any more questions, please ਸਾਨੂੰ email ਕਰੋ, ਮੈਸੇਜ ਕਰੋ, ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ as soon as possible ਰਿਪਲਾਈ ਕਰੀਏ. ਸਾਡੇ ਇੰਡੀਆ ਦੇ ਆਫਿਸ 'ਚ ਤੁਸੀਂ ਕੰਟੈਕਟ ਕਰ ਸਕਦੇ ਹੋ, ਔਰ ਮੈਲਬਨ ਜਾਂ ਬ੍ਰਿਸਬਨ ਆਫਿਸ 'ਚ ਕੰਟੈਕਟ ਕਰ ਸਕਦੇ ਹੋ via WhatsApp or email and through our website as well, and we'll get back to you as soon as we can.
We have had a great success year, visa success year this year. So hardly any visa refusals for Australia, and hopefully we'll keep doing the same from Cyrus Migration. Thank you very much for watching this live show, and I hope ਤੁਹਾਨੂੰ ਕਾਫੀ ਇਨਫੋਰਮੇਸ਼ਨ ਮਿਲੀ ਹੋਵੇ ਇਸ ਲਾਈਵ ਸ਼ੋ ਤੋਂ. ਤੇ next time we'll be back with another guest from another provider, and hopefully you'll keep watching this show, and we'll keep giving you more and more information to help you succeed for your future pathways. ਸਤਿ ਸ਼੍ਰੀ ਅਕਾਲ ਜੀ. ਸਤਿ ਸ਼੍ਰੀ ਅਕਾਲ ਜੀ. Thank you very much. Thank you so much.